ਵਾਰਿਸ ਸ਼ਾਹ ਰਹਿਮਤੁੱਲਾ ਲੈ ਕੇ ਲਿਖਦੇ ਨੇ ਰੇ ਰਾਤ ਦਾ ਜਾਗਣਾ ਮਾਸ਼ਾਅੱਲਾ ਇੱਥੇ ਰੱਖ ਕੇ ਬਹੁਤ ਔਖਾ ਇੱਕ ਜਾਗਦਾ ਯਾਰ ਦਾ ਯਾਰ ਰਾਤੀ ਇੱਕ ਜਾਗਦਾ ਇਸ਼ਕ ਦੀ ਮਰਜ਼ ਵਾਲਾ ਤੇ ਦੂਜਾ ਜਾਗਦਾ ਸਖਤ ਬਿਮਾਰ ਰਾਤੀ ਰਾਤੀ ਕੌਣ ਕੌਣ ਜਾਗਦਾ ਤਵੱਜੋ ਕਰਨੀ ਹੈ ਅਗਰ ਬਾਈ ਅੱਛੀ ਲੱਗੇ ਫਿਰ ਕਹਿਣਾ ਸੁਭਾਨ ਅੱਲਾ ਇੱਕ ਜਾਗਦਾ ਇਸ਼ਕ ਦੀ ਮਰਜ਼ ਵਾਲਾ ਤੇ ਦੂਜਾ ਜਾਗਦਾ ਸਖਤ ਬਿਮਾਰ ਰਾਤੀ ਤੇ ਇੱਕ ਜਾਗਦਾ ਚੋਰ ਸਾਨੂੰ ਉੱਤੇ ਇੱਕ ਜਾਗਦਾ ਚੋਰ ਸਾਨੂੰ ਉੱਤੇ ਤੇ ਦੂਜਾ ਜਾਗਦਾ ਪਹਿਰੇਦਾਰ ਰਾਤੀ ਉਹ ਬਾਰਸ ਸ਼ਾਮੀਆਂ ਇਹ ਸਾਰੇ ਹੀ ਸੌ ਜਾਂਦੇ ਇੱਕੋ ਜਾਗਦਾ ਪਰਵਰਦਿਗਾਰ ਰਾਤੀ ਬਾਰਸ ਸ਼ਾਮੀਆਂ ਇਹ ਸਾਰੇ ਹੀ ਸੌ ਜਾਂਦੇ ਇੱਕੋ ਜਾਗਦਾ ਪਰਵਰ ਦਿਗਾਰ ਰਾਤੀ ਬਾਰਸ ਸ਼ਾਮੀਆਂ ਇਹ ਸਾਰੇ ਹੀ ਸੌ ਜਾਂਦੇ ਇੱਕੋ ਜਾਗਦਾ ਪਰਵਰ ਦਿਗਾਰ ਰਾਤੀ ਬਾਰਸ ਸ਼ਾਮੀਆਂ ਇਹ ਸਾਰੇ ਹੀ ਸੌ ਜਾਂਦੇ ਇੱਕੋ ਜਾਗਦਾ ਪਰਵਰ ਦਿਗਾਰ ਰਾਤੀ ਔਰ ਕਿਬਲਾ ਕਲਾਨੀ ਸਾਹਿਬ ਵੇਖ ਰਿਹਾ ਸੰਗ ਤੁਸੀਂ ਕਿੱਥੇ ਇਨਸ਼ਾਅੱਲਾ ਬੋਲੋਗੇ ਇਸ ਰੁਬਾਈ ਤੇ ਵੀ ਇਨਸ਼ਾਅੱਲਾ ਹਜ਼ੂਰ ਦੇ ਦੀਵਾਨੇ ਨਿਸਬਤ ਵਾਲੇ ਉੱਚੀ ਆਵਾਜ਼ ਨਾਲ ਕਹਿੰਦੇ ਸੁਭਾਨ ਅੱਲਾ ਮਾਸ਼ਾਅੱਲਾ ਰੁਬਾਈ ਸਮਾਤ ਕਰੋ ਐਵੇਂ ਯਾਰ ਅਰੂੜੀਆਂ ਫੋਲਣਾ ਏ ਹੀਰਾ ਕੋਈ ਹੀਰਾ ਕੋਈ ਖਜ਼ੀਨੇ ਚੋਂ ਲੱਭਦਾ ਸਦਾ ਲੱਜ ਪਾਲੀ ਲੱਜਾਂ ਪਾਲਦੇ ਨੇ ਉਹ ਪਿਆਰ ਕਦੋਂ ਕਮੀਨੇ ਚੋਂ ਲੱਭਦਾ ਸਦਾ ਲੱਜ ਜਿਹੜਾ ਲੱਜ ਪਾਲਾ ਦੇ ਮੰਨਣਾ ਬੈਠਾ ਤੇਰਾ ਕੱਜ ਵੱਜ ਕੇ ਕਵੇ ਸੁਭਾਨ ਅੱਲਾ ਸੁਭਾਨ ਅੱਲਾ ਉਹ ਸਦਾ ਲੱਜ ਪਾਲੀ ਲੱਜਾਂ ਪਾਲਦੇ ਨੇ ਵਾਹ ਡਾਕਟਰ ਸਾਹਿਬ ਪਿਆਰ ਕਦੋਂ ਕਮੀਨੇ ਚੋਂ ਲੱਭਦਾ ਏ ਤੇ ਆ ਜਾ ਦਰਦ ਦੀ ਤੈਨੂੰ ਦੁਕਾਨ ਦੱਸਾਂ ਦਰਦ ਆਸ਼ਿਕ ਦੇ ਸੀਨੇ ਚੋਂ ਲੱਭਦਾ ਏ ਉਹ ਸੌ ਹੱਥ ਰੱਸਾ ਸਿਰੇ ਤੇ ਕੰਡ ਨਾ ਸੇ ਓਏ ਜੋ ਕੁਝ ਲੱਭਦਾ ਮਦੀਨੇ ਚੋਂ ਲੱਭਦਾ ਸੁਭਾਨ ਅੱਲਾ ਸੌ ਹੱਥ ਰੱਸਾ ਸਿਰੇ ਤੇ ਕੰਡ ਨਾ ਸੇ ਜੋ ਕੁਝ ਇਹ ਲੱਭਦਾ ਮਦੀਨੇ ਚੋਂ ਲੱਭਦਾ ਏ ਉਸੇ ਕਲਾਮ ਤੋਂ ਕਲਾਮ ਤੋਂ ਆਗਾਜ਼ ਕਰਨਾ ਵਾ ਬਿਲਾ ਤਖੀਰ ਜਿਹੜਾ ਕਲਾਮ ਅਲਹਮਦੁਲਿਲਾ ਮੇਰੀ ਪਹਿਚਾਣ ਹੈ ਹਜ਼ੂਰ ਦੇ ਜੋੜਿਆਂ ਦਾ ਸਦਕਾ ਇਹ ਕਲਾਮ ਯੂਟਿਊਬ 'ਤੇ ਸਰਚ ਕਰੋ ਵੱਡੇ ਵੱਡੇ ਨਾਥਖਾਨਾ ਨੇ ਅਲਹਮਦੁਲਿਲਾ ਮੇਰਾ ਕਲਾਮ ਪੜਿਆ ਤੁਸੀਂ ਵੀ ਪੜ੍ਹਨਾ ਇਨਸ਼ਾਅੱਲਾ ਤੁਹਾਨੂੰ ਕਿਉਂਕਿ ਹੁੰਦਾ ਹੈ ਸ਼ਹਿਰ ਦੇ ਬੰਦੇ ਹੋ ਅਕਸਰ ਕੇਬਲ 'ਤੇ ਨਾਥ ਸੁਣਦੇ ਹੋ ਅਤੇ ਗੱਜ ਵੱਜ ਕੇ ਸਾਰਿਆਂ ਪੜ੍ਹਨੀ ਹੈ ਮੇਰੇ ਨਾਲ ਕਿਉਂਕਿ ਇਸ਼ਕ ਮੁਸਤਫਾ ਅਤੇ ਸਰਕਾਰ ਦੇ ਮਿਲਾਦ ਦੇ ਬਾਰੇ ਮੈਂ ਗੱਲ ਕਰਨੀ ਹੈ ਸਾਰਿਆਂ ਮਿਲ ਕੇ ਪੜ੍ਹਨਾ ਹੈ
جشن سونے دا آیا ہے ہاتھ چوک کے جنوں کلام ہوندا ہے ہاتھ چوک کے لہرا کے سارے پڑھنے ہیں جشن سونے دا آیا ہے میں گج بج کے مناواں گا جشن سونے دا آیا ہے میں گج بج کے مناواں گا او دے میلاد دی محفل او دے میلاد دی محفل میں کار اپنے سجاواں گا جشن سونے دا آیا ہے گج بج کے مناواں گا جشن سونے دا آیا ہے میں گج بج کے مناواں گا جشن سونے دا آیا ہے جلدی جلدی نال اپنی حاضری پیش کراں گا میں گج بج کے مناواں گا اور کی کراں گا دل وچ تمنا ہوندی ہے دل وچ حسرت ہوندی ہے سرکار دے میلاد تے اے بھی کراں گا میں شعر پیش کر لگا اگر شعر اچھا لگے تے سارے مل کے کہنے میں کر سارا سجاواں گا نالے لنگر پکاواں گا میں کر سارا سجاواں گا نالے لنگر پکاواں کیڑا کیڑا حضور دا لنگر پکاندا ہے ہاتھ چا کے جے جے حضور دا لنگر پکاندا ہے حضور دا جشن مناندا ہے باہر بیٹھے اندر بیٹھے ہاتھ چک کرے گا میں کر سارا سجاواں گا نالے لنگر پکاواں گا او دا صدقہ مناواں گا جشن سونے دا آیا ہے میں گج بج کے مناواں گا جشن سونے دا آیا ہے میں گج بج کے مناواں گا اور انشاءاللہ ٹائم دے اندر رہ کے اس نعت اور حاصل کلام شعر لوکی سنیاں نو پوچھدے نے کوئی دکھ آ جائے تاں یا رسول اللہ کوئی خوشی مل جائے تاں یا رسول اللہ کوئی محفل ہوئے تاں یا رسول اللہ جدوں ویکھو یا رسول اللہ یا رسول اللہ یا رسول اللہ دیاں سنی صداواں لگاندے رہندے نے جدوں حضور دے عاشق کول پوچھیا جاندا ہے حضور دے نعرے کیوں لانا ہے تے او سینہ چوڑا کر کے کی کہندا ہے اے نعرہ یا رسول اللہ میری پہچان ہے لوکاں نعرہ رسالت یا رسول اللہ آواز آنی چاہیے ہر شخص کا ہاتھ اتنے ہونا چاہیے نعرہ رسالت یا رسول اللہ ہاتھ نیچے نہیں کرنے ایس کلام پہ ہاتھ نیچے نہیں کرنے ہاتھ چوک کے ہر شخص بولے گا اے نعرہ یا رسول اللہ میری پہچان ہے لوگوں محبت کملی بانے دی میرا ایمان ہے لوگوں ہے جد تک میرے ساب جسا ہے جد تک میرے ساب جسا اے ہو نعرہ میں لاواں گا جشن سونے دا آیا ہے میں گج بج کے مناواں گا جشن سونے دا آیا ہے میں گج بج کے مناواں گا سبحان اللہ آخری کلام پھر کسی نے ٹائم ملیا ٹائم لمبا ہویا انشاءاللہ لمبی بھی حاضری پیش کریں گے تے آخری کلام مولا علی دی منقبت اور میری اجازت تے مینوں کہنا ہی نہیں پینا یہ ذکر ہی انجدا ہے ہولی جچدا بھی نہیں تے ہولی دیوانے کردے بھی نہیں جتھے مانی بیٹھے ہن مولا علی دا ذکر ہولی کردے ہی نہیں انشاءاللہ سینے دا ٹل لا کے کہن دے پکی گلے او سدا سکھی رہن گے نعرہ حیدری سدا سکھی رہن گے جو علی علی کہن گے جو علی علی کہن گے ہاں ہاں کہن گے جو علی علی کہن گے پکی گل او سدا سکھی رہن گے جو علی علی کہن گے جو علی علی کہن گے
ਸ਼ਬਦ ਦਾ ਔਰ ਮੇਰੇ 15 ਮਿੰਟ ਵੀ ਪੂਰੇ ਹੋ ਜਾਣੇ ਇੱਕੋ ਸ਼ੇਰ ਪੇਸ਼ ਕਰਨਾ ਮੈਂ ਤੇ ਮੌਲਾ ਅਲੀ ਪਾਕ ਦਾ ਜ਼ਿਕਰ ਹੱਥ ਚੁੱਕ ਕੇ ਕਰਨਾ ਮੇਰੇ ਆਕਾ ਦੀ ਸੁਨਤ ਤੇ ਮੇਰੇ ਆਕਾ ਨੇ ਖੁਦ ਬਾਜ਼ੂ ਬੁਲੰਦ ਕਰਕੇ ਕਿਹਾ ਮਨ ਕੁਣ ਤੋਂ ਮੌਲਾ ਪਹਾਜ਼ਾ ਅਲੀ ਮੌਲਾ ਹੱਥ ਚੁੱਕਣਾ ਹਰ ਦੀਵਾਨੇ ਨੇ ਅਲੀ ਅਲੀ ਕਰਕੇ ਮੈਂ ਕਸ਼ਤੀ ਬਣਾਈ ਏ ਡੁੱਬਦੀ ਨੀ ਬੈਜੇ ਭਾਵੇਂ ਸਾਰੀ ਖੁਦਾਈ ਏ ਸੁਭਾਨ ਅੱਲਾਹ ਸਲਾਮਤ ਰੱਖੇ ਅੱਲਾ ਤਬਾਰਕ ਵਤਾਲਾ ਇਹਨਾਂ ਦੇ ਸਫੇਦ ਵਾਲਾਂ ਦਾ ਸਦਕਾ ਸਾਡੇ ਵੀ ਗੁਨਾਹ ਅੱਲਾ ਪਾਕ ਬਖਸ਼ ਦੇਵੇ ਅੱਲਾ ਪਾਕ ਇਹਨਾਂ ਵਾਲਾਂ ਦਾ ਬੜਾ ਹਯਾ ਕਰਦਾ ਆਖਰੀ ਸ਼ੇਰ ਅਲੀ ਅਲੀ ਕਰਕੇ ਮੈਂ ਕਸ਼ਤੀ ਬਣਾਈ ਏ ਡੁੱਬਦੀ ਨੀ ਬੈਜੇ ਭਾਵੇਂ ਸਾਰੀ ਖੁਦਾਈ ਏ ਡੁੱਬਦੀ ਨੀ ਬੈਜੇ ਭਾਵੇਂ ਸਾਰੀ ਖੁਦਾਈ ਏ ਪਰ ਇੱਕ ਸ਼ਰਤ ਹੈ ਇੱਕ ਸ਼ਰਤ ਹੈ ਡੁੱਬਦੀ ਨੀ ਪੈ ਜੇ ਭਾਵੇਂ ਸਾਰੀ ਖੁਦਾਈ ਪਰ ਸ਼ਰਤ ਕੀ ਹੈ ਮੇਰੀ ਕਸ਼ਤੀ ਚ ਉਹ ਬੰਦੇ ਬੈਠ ਕੇ ਕਿਹੜਾ ਕਿਹੜਾ ਬਹਿਣਾ ਚਾਹੁੰਦਾ ਹੈ ਕਿਹੜਾ ਕਿਹੜਾ ਮੌਲਾ ਅਲੀ ਦੇ ਬੇੜੇ ਚ ਬਹਿਣਾ ਚਾਹੁੰਦਾ ਤਾਂ ਹੱਥ ਚੁੱਕ ਕੇ ਕਹੇਗਾ ਜੋ ਅਲੀ ਅਲੀ ਬੈਠ ਕੇ ਜੋ ਅਲੀ ਅਲੀ ਬੈਠ ਕੇ ਹਾ ਬੈਠ ਕੇ ਜੋ ਅਲੀ ਅਲੀ ਬੈਠ ਕੇ ਪੱਕੀ ਗੱਲ ਆਖਰੀ ਦਫਾ ਹਰ ਹੱਥ ਉੱਤੇ ਕਰਕੇ ਸਰਕਾਰ ਦੀ ਸੁਨਤ ਸਮਝ ਕੇ ਹੱਥ ਚਾਹ ਕੇ ਹਰ ਸੁਣੀ ਬੋਲੇਗਾ ਜੋ ਅਲੀ ਅਲੀ ਕਹਿਣਗੇ ਜੋ ਅਲੀ ਅਲੀ ਕਹਿਣਗੇ ਹਾ ਕਹਿਣਗੇ ਜੋ ਅਲੀ ਅਲੀ ਨਾਲ